दर्शको आ तहखाने चो बाहर निकल का तरीका वा राह दिता होया आप उतरले पासे आ गए हैं उत्ते तां लगता जिवें दुनिया ही होर बसदी हुंदी आ उन्हां वेले दे खंडर बने पए आ मतलब इस किले ते सिखां दा कब्जा भी रहा ये टिप्पर स्थान नज़र आऊगा थोनों आ टिप्पर बनया होया स्थान आ ये टिप्पर क्यों वा कि थलों कोई तोप लैके आनी आ कोई चीज़ रोड़ के भारी लियानी आ तो इस टिप्पर तो दी तां लैके जाई जाते आपां तां पासे तो थले वालों जा रहे हैं मैं दस दें 1783 दे विच कि दस्सिया जांदा इत्थे अकाल पै गया सीगा पानी भी नहीं सी रहा लोग छड छड के इहनूं दूर जाण लग गए सीगे उन्हां वेलां दे विच जिहड़ा सिख आगू सीगा बाबा अल्ला सिंह वह भी आ किले छड के चले गया सी दूर तक दर्शको तहखाने च पहुँचे हुए हाँ फिरोज शाह तुगलक दे तहखाने इस वक्त असीं हैगे आ हिसार दे विच तहखाने बने हुए आ इत्थे दिखा दें भी खुफिया रास्ते जिथे समान रखा जाता हुंदा सीगा आज करो गौर माड़ा जिहा आह देखो लै कमाल की इमारत सारी पत्थरों के नाल बनी हुई इमारत है यू हिसारे फिरोजा भी कहें रहे पेल हिसार का मतलब हुंदा वा किला फिरोजा का मतलब हुंदा विजेता इस कर हिसारे फिरोजा कहें रहे हिसारे फिरोजा दुनिया के विच दो थावां ते सी इस तो बिना वो सीगा एक तजाकिस्तान च ते एक ईरान दे विच इत फिर इहदा समां पा के अकबर दे वेले फिर कहा जांदा भी हिसा फिर हिसारे फिरोजा ये फिरोजा कट्टिया गया तो कला हिसार रह गया सीगा ते इस शहर बारे तुहानू गलबात दसांगे फिरोज शाह तुगलक का वसाया होया वा सुनू मैं दस दियां भी इत्थे ना की कहे हुंदा सीगा अपना अलाउद्दीन खिलजी का सेनापति हुंदा सीगा तो वह इत्थे आया सी ग्यासुद्दीन तुगलक तो उन्हें फिर इत्थे आपदी शिकारगाह बनाई सीगी तो उत्थे फिर यदि पीर नाल मुलाकात हुई सी पीर प्राण ना सी उदों दे जगह भी हैगी आ आजो गुप्पी पर इधरले पासे पीर प्राण दे नाल मुलाकात हुई सीगी तो वह मुलाकात के दरम्यान उन्हें भविखबाणी की सी बई दूजा भी जदों कुछ समा पा के तैनू गद्दी मिल जूगी फिर केसा तो ग्यासुद्दीन तुगलक नूं आख्या सी भी तैनू गद्दी मिल जूगी कुछ समा पा के पर उदू बाद राजनीतिक हालात बदले समा पा के फिर की होया सी कि ग्यासुद्दीन तुगलक नूं मतलब गद्दी मिल गई सीगी दिल्ली सल्तनत दिल्ली का बादशाह बन गया सी ग्यासुद्दीन तुगलक देखो इस वक्त तुसीं तहखाने देख रहे हो इन्हां तहखानियां दे विच बारूद वगैरह की कीमती समान सारा रख्या जांदा हुंदा सी उगड़ खबड़ पत्थर चिणे हुए देखो बणतर किस किस्म दी है इहदी आ बणतर देखो कमाल दी बणतर आ इहदी नज़र आऊगी गुप्पी वीर परली साइड भी दिखा दिओ माड़ा जिहा घुम के दिखा दिओ भी किस हिसाब किताब की इमारत बनी हुई सानू नज़र आजूगी दस्या जाता भी ये शहर आ ना जिहड़ा हड़प्पा सभ्यता वेले तो वसया होया वा तो ये कुछ सबूत राखीगढ़ी च भी मिलते जो कि हिसार तो नेड़े ही पैंदे आ तो अगे जाके आपां होर भी गल्लां बातां करांगे जिहड़ा ग्यासुद्दीन तुगलक सीगा वो 1312 दे विच मुल्तान की जंग जित के इत्थों दी लंघदा सी उदों पीर प्राण नाल मुलाकात हुई सी आज उधरले पासे होर भी देखदे आ जो काफ़ी डूंगे बने हुए आ हुण आपां उतले पासे नूं चलांगे होर भी बहुत सारे तहखाने आ वह भी देख के उन्हें गलबात करते जाने इस वक्त हिसार के इधरले पासे भी तहखाने आ देखो इधरले तहखाने बहुत सुरक्षा कवच सीगा मतलब इधर वड्डियां चीज़ां रखियां जांदियां हुंदियां सी आह देखो किस तरह बरूद बुरा दागण मतलब चीज़ा होंगे सी रफल वाले पहरेदार खड़े होंगे सके इधर के कमाल ही नजर आऊगा थोनों आह देखो एक जो तहखान्या दी जाना पैंता सुन मैं दसदा ग्या मुहम्मद तुगलक 1325 के ना गद्दी मिल गई सी अजय गुप्पी फिर तुरे आओ तो उदू बाद औलाद नहीं सी उन्हें फिर आपके चचेरे भरा के मुंडे को गद्दी दी सी फिरोज शाह तुगलक गद्दी देती सी आज इधरले पास देखो किस हिसाब दम गुप्पी आया नहीं लाइट नहीं सही आ रही है नहीं तो आप लाइट ला लीए आज देखो कि कमाल ही व्यू सू नज़र आऊगा इधरले पासे आज काफ़ी बने हुए तहखाने नज़र आवगे नीर घुप नज़र आऊगा आज तहखाने के आप जा रहे हैं इस वक्त ये किसी गुप्त रास्ते ये थां थां तो उतरते होंगे चढ़ते होंगे मतलब इतों की भी चढ़ाया जा सकता सी ये व्डा खजाना रखा जाता सी गुप्पी इधर आके दिखा दौ आ दे आ फाटक इन्होंने हुण बंद करता इतों की भी तां उपर जाया जा सकता सी आपां अगे होर जावांगे गुप्पी होर माड़ा जिहा अगे जाके दिखाते तो रहे जाओ तुसीं नाले छत दिखाते जाओ कि किस हिसाब का व्यू नज़र आऊगा थोनों सुन मैं दस दिया भी ना फिरोज शाह तुगलक सुल्तानपन तो बाद फिर 1342-43 जिथे आया सी इतने इस इलाके दर्शकों पानी की बहुत कमी सी आ देखो इतने की सीगा रफलां पाउण वास्ते मतलब हथियार तैनात रहिंदे सीगे ते उदों 42-43 जिहा पानी की कमी बहुत ज़्यादा सी सरबंजा वगैरह नीमा बहुत सी तां पानी की कमी ज़्यादा होण करके तो उन्हें फिर इतने नहरां भी कढ़वाईआं सी फिरोज शाह तुगलक ने आ जाओ इधरले पासे चल गए तो आ इधरों फिर गेट आ जाते नज़र आ जाएंगे तो इतों बिना कहने भी एक बार ना शिकार करता करता फिरोज शाह तुगलक दूर चले गया लारा खुरद ते लारा कलां पिंडा तो उत्थे उत्तर एरिए चले गया उत्थे भी शिकार करता करता बेहोश हो गया जदों फिरोज शाह तुगलक उत्थों की एक गुजरी गुजरी लंघी
ਤਾਂ ਗੁਜਰੀ ਸੁੰਦਾ ਮਤਲਬ ਵੀ ਜੋ ਦੁੱਧ ਦਾ ਕੰਮ ਕਰਨ ਵਾਲੀ ਔਰਤ ਹੈ ਨਾ, ਤਾਂ ਉਹਨੇ ਸੋਏ ਪਾਣੀ ਦੀ ਕਮੀ ਸੀ, ਦੇਖਿਆ ਵੀ ਸ਼ਾਹੀ ਲਿਬਾਸ 'ਚ ਕੋਈ ਬੰਦਾ ਡਿੱਗਿਆ ਪਿਆ ਵਾ, ਤਾਂ ਪਤਾ ਲੱਗਾ ਇਹ ਸੁਲਤਾਨ ਆ, ਤਾਂ ਉਹਨੂੰ ਨਾ ਫਿਰ ਦੁੱਧ ਪਿਆਇਆ ਉਹਨੇ, ਉਹਦੇ ਨਾਲ ਉਹਦੀ ਸੁਰਤ ਸੰਭਲੀ, ਤਾਂ ਉਹਦੇ ਨਾਲ ਫਿਰ ਹੋਸ਼ 'ਚ ਆਇਆ, ਅਤੇ ਉਦੋਂ ਬਾਅਦ 'ਚ ਫਿਰ ਉਹਨੇ ਸੋਚਿਆ ਵੀ ਇਸ ਏਰੀਏ ਨੂੰ ਡਿਵੈਲਪ ਕੀਤਾ ਜਾਵੇ, ਨਹਿਰਾਂ ਕਢਵਾਈਆਂ, ਕੁਝ ਸਮਾਂ ਪਾ ਕੇ ਉਹਨੇ ਫਿਰ ਗੁਜਰੀ ਨੂੰ ਆਖਿਆ ਵੀ ਤੂੰ ਮੇਰੇ ਨਾਲ ਵਿਆਹ ਕਰਾ ਲਾ, ਅਤੇ ਗੁਜਰੀ ਨੇ ਆਖਿਆ ਵੀ ਮੈਂ ਆਪਦਾ ਪਰਿਵਾਰ ਛੱਡ ਕੇ ਨਹੀਂ ਜਾ ਸਕਦੀ। ਇਦੋਂ ਬਾਅਦ 'ਚ ਕਹਿੰਦੇ ਫਿਰੋਜ਼ ਸ਼ਾਹ ਤੁਗਲਕ ਨੇ ਇੱਥੇ ਹੀ ਕਿਲ੍ਹਾ ਬਣਾਤਾ ਸੀਗਾ, ਜਿਹਦੇ ਆਪਾਂ ਤਹਿਖਾਨੇ ਆਹ ਦੇਖ ਰਹੇ ਹਾਂ। ਬਹੁਤ ਵੱਡੀਆਂ ਵੱਡੀਆਂ ਇਮਾਰਤਾਂ ਨੇ, ਬਹੁਤ ਨੇਰ ਘੋਪਾ ਇਹਦੇ ਅੰਦਰ ਤੁਹਾਨੂੰ ਨਜ਼ਰ ਆਊਗਾ। ਆਹ ਬਹੁਤ ਜ਼ਿਆਦਾ ਹੋ ਰਿਹਾ ਸੀ, ਮੈਂ ਕਿਹਾ ਵੀ ਲਾਈਟ ਜਗਾ ਲਈਏ। ਆਹ ਦੇਖੋ ਅੰਦਰਲੇ ਪਾਸੇ ਤਹਿਖਾਨੇ 'ਚ ਆ ਚੁੱਕੇ ਹਾਂ। ਸੋਨੂੰ ਮੈਂ ਦੱਸਦਿਆਂ ਜੇ ਫਿਰੋਜ਼ ਸ਼ਾਹ ਤੁਗਲਕ 1551 ਦੇ ਵਿੱਚ ਸੁਲਤਾਨ ਬਣ ਗਿਆ ਸੀਗਾ, ਉਦੋਂ ਬਾਅਦ ਵਿੱਚ ਜਿਹੜਾ ਤਾਂ ਪ੍ਰਧਾਨ ਮੰਤਰੀ ਸੀ ਖਾਨ ਏ ਜਹਾਂ ਮਕਬੂਲ ਕਿਹਾ ਜਾਂਦਾ, ਉਹਨੇ ਰਾਏ ਦਿੱਤੀ ਵੀ ਇੱਥੇ ਇੱਕ ਕਿਲ੍ਹੇ ਦਾ ਨਿਰਮਾਣ ਕੀਤਾ ਜਾਵੇ। ਕਿਲ੍ਹੇ ਦਾ ਨਿਰਮਾਣ ਕਿਉਂ ਕੀਤਾ ਜਾਵੇ? ਤਾਂ ਕਿ ਮਤਲਬ ਰਾਜਪੂਤਾਨੇ 'ਤੇ ਨਿਗਾਹ ਰੱਖੀ ਜਾ ਸਕੇ ਅਤੇ ਸ਼ਿਵਾਲਿਕ ਵਾਲੇ ਪਾਸੇ ਨਿਗਾਹ ਰੱਖੀ ਜਾ ਸਕੇ, ਇਸ ਕਰਕੇ ਇਸ ਕਿਲ੍ਹੇ ਦੀ ਲੋੜ ਸੀ, ਕਿਉਂਕਿ ਇਦੋਂ ਪਹਿਲਾਂ ਹਾਂਸੀ ਦਾ ਕਿਲ੍ਹਾ ਵੀ ਇੱਥੋਂ 27-28 ਕਿਲੋਮੀਟਰ 'ਤੇ, ਉਹ ਪੂਰੀਆਂ ਜ਼ਰੂਰਤਾਂ ਪੂਰੀਆਂ ਨਹੀਂ ਸੀ ਕਰ ਰਿਹਾ, ਇਸ ਤਹਿਤ ਫਿਰ ਇਸ ਕਿਲ੍ਹੇ ਦਾ ਨਿਰਮਾਣ ਕੀਤਾ ਗਿਆ ਸੀਗਾ। ਆਹ ਨੀਰ ਘੁੱਪ ਦੇ ਵਿੱਚ ਤਹਿਖਾਨੇ ਤਾਂ ਇਸ ਨੂੰ ਨਜ਼ਰ ਆ ਜਾਣਗੇ, ਫਿਰ ਇਸੇ ਤਹਿਤ ਹੀ ਮਤਲਬ ਉਹਨਾਂ ਨੇ ਫਿਰ ਇਹ ਕਿਲ੍ਹੇ ਦਾ ਨਿਰਮਾਣ ਕੀਤਾ ਗਿਆ ਸੀਗਾ। ਆਹ ਦੇਖੋ ਕਮਾਲ ਦਾ ਕਿਲ੍ਹਾ ਯਾਰ, ਬਹੁਤ ਖੂਬਸੂਰਤੀ ਆ, ਉਹਨਾਂ ਵੇਲੇ 'ਚ ਕਿੰਨੀਆਂ ਚੌੜੀਆਂ ਚੌੜੀਆਂ ਕੰਧਾਂ, ਅਤੇ ਇੱਥੇ ਮੈਂ ਕਹਿੰਦਾ ਵੀ ਨਾ ਗਰਮੀ ਦਾ ਅਸਰ ਕੋਈ ਹੋਵੇ ਅਤੇ ਨਾ ਠੰਡ ਦਾ ਕੋਈ ਅਸਰ ਹੋਵੇ, ਸਿਰਫ ਇਹਦੇ ਵਿੱਚ ਨਾ ਚਾਨਣ ਆਉਣ ਲਈ ਸੁਵਿਧਾਵਾਂ ਕੈਸੀਆਂ ਸੀਗੀਆਂ ਉਹਨਾਂ ਵੇਲਿਆਂ 'ਚ। ਆਹ ਚਾਨਣ ਆਉਣ ਲਈ ਆਹ ਮਤਲਬ ਮਘੂਰੇ ਰੱਖੇ ਗਏ ਸੀਗੇ, ਆਹ ਹਰ ਪਾਸੇ ਤੁਹਾਨੂੰ ਨਜ਼ਰ ਆ ਜਾਣਗੇ, ਇਸ ਕਿਸਮ ਦੇ ਮਘੂਰੇ ਨਜ਼ਰ ਆ ਜਾਣਗੇ ਜਿੱਧਰ ਵੀ ਆਪਾਂ ਘੁੰਮਾਂਗੇ। ਆ ਜਾਓ ਹੋਰ ਅੱਗੇ ਚੱਲਦੇ ਹਾਂ ਅਤੇ ਦੇਖਦੇ ਜਾਂਦੇ ਹਾਂ। ਇਸ ਕਿਲ੍ਹੇ ਦੀ ਨੀਂਹ ਮਾਰਚ 1354 'ਚ ਰੱਖੀ ਗਈ ਸੀ ਅਤੇ 56 'ਚ ਪੂਰਾ ਹੋਇਆ ਸੀਗਾ। ਜਿਹੜਾ ਹਿਸਾਰ ਆ ਨਾ ਰਾਜਨੀਤਿਕ ਤੌਰ 'ਤੇ ਭੂਗੋਲਿਕ ਤੌਰ 'ਤੇ ਵੀ ਬਹੁਤ ਮਾਇਨੇ ਰੱਖਦਾ। ਜਿੰਨੇ ਹਮਲਾਵਰ ਭਾਰਤ 'ਤੇ ਹਮਲਾ ਕਰਨ ਆਉਂਦੇ ਸੀ ਉਹਨਾਂ ਨੂੰ 3 ਪੜਾਵਾਂ 'ਚੋਂ ਲੰਘਣਾ ਪੈਂਦਾ ਸੀ। ਪਹਿਲਾ ਮਤਲਬ ਘੇਰਾ ਸੀ, ਉਹ ਸੁਰੱਖਿਆ ਘੇਰਾ ਕਹਿ ਸਕਦਾ ਹੈ ਦਿੱਲੀ ਦਾ, ਉਹ ਬਣਦਾ ਸੀਗਾ ਕਾਬਲ ਆਪਣਾ ਕਾਬਲ ਕੰਧਾਰ, ਉੱਥੇ ਪਹਿਲਾ ਪੁਆਇੰਟ ਉੱਥੇ ਰੁਕਿਆ ਜਾਂਦਾ ਸੀ, ਦੂਜਾ ਪੁਆਇੰਟ ਬਣਦਾ ਸੀਗਾ ਮੁਲਤਾਨ, ਅਤੇ ਤੀਜਾ ਪੁਆਇੰਟ ਬਣਦਾ ਸੀਗਾ ਹਿਸਾਰ ਹਾਂਸੀ। ਇਹ ਏਰੀਏ 'ਚ ਨਾ ਦੁਸ਼ਮਣ ਫੌਜ ਨੂੰ ਰੁਕਿਆ ਜਾਂਦਾ ਸੀ ਤਾਂ ਕਿ ਉਹ ਦਿੱਲੀ 'ਤੇ ਅਧਿਕਾਰ ਨਾ ਕਰ ਸਕੇ, ਜਦੋਂ 3 ਘੇਰੇ ਟੁੱਟ ਜਾਂਦੇ ਸੀ ਤਾਂ ਫਿਰ ਉਹਦਾ ਸੌਖਾ ਘੇਰਾ ਹੋ ਜਾਂਦਾ ਸੀ ਦਿੱਲੀ ਨੂੰ ਪਾਰ ਕਰਨਾ। ਮਤਲਬ ਇਸ ਤਰੀਕੇ ਨਾਲ ਸੁਰੱਖਿਆ ਪੱਖ ਤੋਂ ਇਹ ਕਿਲ੍ਹਾ ਬਹੁਤ ਜ਼ਿਆਦਾ ਮਾਇਨੇ ਰੱਖਦਾ ਆ। ਦਰਸ਼ਕੋ ਆਹ ਤਹਿਖਾਨੇ 'ਚੋਂ ਬਾਹਰ ਨਿਕਲਣ ਦਾ ਤਰੀਕਾ ਵਾ, ਰਾਹ ਦਿੱਤਾ ਹੋਇਆ ਸੀਗਾ। ਆਪਾਂ ਉੱਤਰਲੇ ਪਾਸੇ ਆ ਗਏ ਹਾਂ, ਉੱਤੇ ਤਾਂ ਇਹ ਲੱਗਦਾ ਜਿਵੇਂ ਦੁਨੀਆ ਹੀ ਹੋਰ ਬੱਸਦੀ ਹੁੰਦੀ ਆ। ਆਹ ਦੇਖੋ ਥਾਂ ਥਾਂ ਸਿੱਲਾਂ ਪਈਆਂ ਨੇ, ਇਹਦੀਆਂ ਥਾਂ ਥਾਂ ਸਿੱਲਾਂ ਨਜ਼ਰ ਆ ਜਾਣਗੀਆਂ ਤੁਹਾਨੂੰ। ਆ ਜਾਓ ਇੱਧਰਲੇ ਪਾਸੇ ਦੇਖ ਲਈਏ, ਆਹ ਵੀ ਥੱਲੇ ਤਹਿਖਾਨੇ 'ਚ ਜਾਣ ਦਾ ਰਾਹ ਵਾ। ਲੈ ਇੱਥੋਂ ਵੀ ਛੱਤੋਂ ਥੱਲੇ ਤਹਿਖਾਨੇ 'ਚ ਜਾਇਆ ਜਾ ਸਕਦਾ ਸੀਗਾ। ਅਤੇ ਤੁਹਾਨੂੰ ਮੈਂ ਦੱਸ ਦਿਆਂ, ਜਿਹੜਾ ਇਹ ਸ਼ਹਿਰ ਆ ਨਾ ਹਿੱਸਾ ਆਪਣਾ ਹਿਸਾਰ, ਇਹ ਹਿਮਾਯੂ ਦੇ ਲਈ ਵੀ ਬਹੁਤ ਮਾਇਨੇ ਰੱਖਦਾ ਸੀਗਾ, ਕਿਉਂਕਿ ਹਿਮਾਯੂ ਦੀ ਪਹਿਲੀ ਜਿੱਤ ਇੱਥੇ ਹੀ ਪ੍ਰਾਪਤ ਹੋਈ ਸੀਗੀ ਜਦੋਂ ਬਾਬਰ ਆਪਣਾ ਪੰਜਾਬ ਤੋਂ ਹੁੰਦਾ ਹੋਇਆ, ਲਾਹੌਰ ਤੋਂ ਹੁੰਦਾ ਹੋਇਆ ਸਰਹੰਦ 'ਚ ਡੇਰਾ ਲਾਇਆ ਸੀ, ਅਤੇ ਉੱਧਰ ਇਬਰਾਹਿਮ ਲੋਧੀ ਦਿੱਲੀ 'ਚ ਬਾਦਸ਼ਾਹ ਸੀ। ਤਾਂ ਫਿਰ ਕਿਹਾ ਜਾਂਦਾ ਵੀ ਜੇ ਇਬਰਾਹਿਮ ਲੋਧੀ ਨੇ ਇੱਥੋਂ ਵਾਲੇ ਬਾਦਸ਼ਾਹ ਦੀ ਡਿਊਟੀ ਲਾਈ ਸੀ ਵੀ ਤੂੰ ਭਾਈ ਬਾਬਰ ਨੂੰ ਰੋਕ, ਇਹ ਗੱਲ ਫਿਰ ਆਪਣਾ ਬਾਬਰ ਨੂੰ ਪਤਾ ਲੱਗ ਗਈ ਜਦੋਂ ਗੁਪਤ ਗੱਲ, ਤਾਂ ਫਿਰ ਉਹਨੇ ਹਿਮਾਯੂ ਨੂੰ ਇਸ ਪਾਸੇ ਭੇਜਿਆ ਹਿਸਾਰ ਵਾਲੇ ਪਾਸੇ, ਅਤੇ ਇੱਥੇ ਲੜਾਈ ਹੋਈ। ਇਦੋਂ ਬਾਅਦ 'ਚ ਫਿਰ ਉਹਦੀ ਪਹਿਲੀ ਜਿੱਤ ਕਰਕੇ ਹਿਮਾਯੂ ਬਹੁਤ ਖੁਸ਼ ਸੀ, ਜਿਵੇਂ ਹਰੇਕ ਨੂੰ ਨਹੀਂ ਹੁੰਦਾ ਪਹਿਲਾਂ ਕੰਮ ਕੀਤਾ ਤਾਂ ਯਾਦ ਰਹਿੰਦਾ ਹਮੇਸ਼ਾ, ਉਸੇ ਤਹਿਤ ਫਿਰ ਹਿਮਾਯੂ ਨੇ ਵੀ ਇਸ ਥਾਂ ਦੇ ਉੱਤੇ ਬਹੁਤ ਸਾਰੇ ਨਿਰਮਾਣ ਕਰਾਏ, ਨਿਰਮਾਣ ਕਾਰਜ ਕੀਤੇ ਸੀਗੇ ਇਹਦੇ ਲਈ, ਉਹਦੇ ਲਈ ਵੀ ਹਿਮਾਯੂ ਲਈ ਵੀ ਮਾਇਨੇ ਰੱਖਦਾ। ਇੱਥੇ ਇੱਕ ਹੋਰ ਵੀ ਇੱਕ ਅਨੋਖੀ ਘਟਨਾ ਹੋਈ ਸੀ, ਜਦੋਂ ਹਿਮਾਯੂ ਗੁਜਰਾਤ ਦੀ ਮੁਹਿੰਮ 'ਤੇ ਗਿਆ ਸੀਗਾ ਅਤੇ ਉੱਥੇ ਦੂਜੀ ਗੱਲ ਦੱਸਿਆ ਜਾਂਦਾ ਵੀ 1535 ਦੇ ਨੇੜੇ ਦੀ ਗੱਲ ਆ, ਵੀ ਉੱਥੇ 2 ਬੰਦੇ ਪੂਰੇ ਹੋ ਗਏ ਸੀ, ਉਹ ਹਿਸਾਰ ਦੇ ਸੈਨਾਪਤੀ ਸੀ, ਯੋਧੇ ਸੀਗੇ, ਉਹ ਪੂਰੇ ਹੋ ਗਏ ਅਤੇ ਉਹਨਾਂ ਨੂੰ ਗੁਜਰਾਤ ਤੋਂ ਲਿਆਂਦਾ ਗਿਆ ਇਸ ਥਾਂ ਦੇ ਉੱਤੇ, ਤਕਰੀਬਨ 1800-1900 ਕਿਲੋਮੀਟਰ ਦੀ ਦੂਰੀ ਦੱਸਦੇ ਆ, ਉੱਥੋਂ ਇੱਥੇ ਲਿਆਂਦਾ ਗਿਆ। ਉਹਨਾਂ ਦੇ ਅਕਬਰੇ ਮਕਬਰੇ ਅੱਡ ਵੀ ਬਣੇ ਹੋਏ ਗਏ ਆ। ਅਤੇ ਆ ਜਾਓ ਇੱਧਰਲੇ ਪਾਸੇ ਚੱਲੀਏ, ਮਤਲਬ ਵੀ ਪਹਿਲਾ ਮੌਕਾ ਸੀ ਇਤਿਹਾਸ ਦੇ ਵਿੱਚ, ਨਹੀਂ ਤਾਂ ਆਮ ਤੌਰ 'ਤੇ ਉੱਥੇ ਹੀ ਦਫਨ ਕਰ ਦਿੱਤਾ ਜਾਂਦਾ ਸੀ ਵੀ ਜਿੱਥੇ ਪੂਰਾ ਹੋ ਗਿਆ ਬੰਦਾ, ਕਿਉਂਕਿ ਉਦੋਂ ਸਾਧਨ ਨਹੀਂ ਸੀ ਹੁੰਦੇ ਕਿਸ ਤਰੀਕੇ ਨਾਲ ਉਹਨਾਂ ਨੂੰ ਲੈ ਕੇ ਆਏ ਸੀ ਇੱਥੇ। ਦਰਸ਼ਕੋ ਆ ਜਾਓ ਇੱਧਰਲੇ ਪਾਸੇ, ਮੈਂ ਥੱਲੇ ਲੈ ਚੱਲਾਂ, ਇੱਧਰਲੇ ਪਾਸੇ ਨੇਰ ਘੁੱਪ ਨਜ਼ਰ ਆਊਗਾ, ਲਾਈਟ ਜਗਾਉਣੀ ਪਊਗੀ। ਇਹ ਟੇਪਰ ਸਥਾਨ ਨਜ਼ਰ ਆਊਗਾ ਤੁਹਾਨੂੰ, ਆਹ ਟੇਪਰ ਬਣਿਆ ਹੋਇਆ ਸਥਾਨ ਆ। ਇਹ ਟੇਪਰ ਕਿਉਂ ਆ? ਕਿ ਥੱਲੋਂ ਕੋਈ ਤੋਪ ਲੈ ਕੇ ਆਉਣੀ ਆ, ਕੋਈ ਚੀਜ਼ ਰੋੜ ਕੇ ਭਾਰੀ ਲਿਆਉਣੀ ਆ, ਤਾਂ ਇਸ ਟੇਪਰ ਤੋਂ ਦੀ ਤਾਂ ਲੈ ਕੇ ਜਾਈ ਜਾਂਦੇ। ਆਪਾਂ ਤਾਂ ਪਾਸੇ ਤੋਂ ਥੱਲੇ ਵੱਲ ਨੂੰ ਜਾ ਰਹੇ ਹਾਂ, ਮਤਲਬ ਤਹਿਖਾਨਿਆਂ ਦੇ ਵਿੱਚ ਹੀ ਆਪਾਂ ਫਿਰ ਲਗਭਗ ਚੱਲੇ ਹਾਂ। ਮਤਲਬ ਇੱਥੇ ਕੀ ਸਿਕਿਉਰਿਟੀ ਪਰਪਸ ਤੋਂ, ਮਤਲਬ ਕੋਈ ਹਥਿਆਰ ਵਗੈਰਾ, ਮਤਲਬ ਤਾਂ ਚੋਂ ਭਾਰੀ ਚੀਜ਼ ਤੋਪ ਹੀ ਲਿਆਂਦੀ ਜਾ ਸਕਦੀ, ਕਿਉਂਕਿ ਤੋਪਾਂ ਦੇ ਆਕਾਰ ਵੀ ਬਹੁਤ ਸਾਰੇ ਹੁੰਦੇ। ਹੁਣ ਤੁਹਾਡੇ ਮਨ 'ਚ ਸਵਾਲ ਹੋਊਗਾ, ਤੋਪਾਂ ਤਾਂ ਵੱਡੀਆਂ ਹੁੰਦੀਆਂ, ਤੋਪਾਂ ਛੋਟੀਆਂ ਵੀ ਹੁੰਦੀਆਂ ਸੀਗੀਆਂ ਅਲੱਗ ਅਲੱਗ ਕਿਸਮ ਦੀਆਂ,
ਉਹਦੇ ਹਿਸਾਬ ਦੇ ਨਾਲ, ਕਿਉਂਕਿ ਜਿਹੜਾ ਬਰੂਦ ਦੀ ਸ਼ੁਰੂਆਤ ਆ ਕਹਿੰਦੇ ਬਾਬਰ ਨੇ ਕੀਤੀ ਸੀ ਆਪਦੇ ਨਾਲ ਬਰਾਬਰ ਲੈ ਕੇ ਆਇਆ ਸੀ ਤੋਪਾਂ, ਜਿਹਦੇ ਕਰਕੇ ਫਿਰ ਇਬਰਾਹਿਮ ਲੋਧੀ ਦਿੱਲੀ ਦਾ ਸੁਲਤਾਨ ਉਦੋਂ ਹਾਰ ਗਿਆ ਸੀ ਲੋਧੀ ਵੰਸ਼ ਦਾ। ਅਤੇ ਆਹ ਦੇਖੋ ਆ ਕਿਸਾ ਦੇ ਕੁੰਡੇ ਲੱਗੇ ਹੋਏ ਆ, ਮਤਲਬ ਇੱਥੇ ਕੁਛ ਨਾ ਕੁਛ ਹੁੰਦਾ ਹੋਊਗਾ, ਕੁਛ ਚੈਨ ਜਾਂ ਆਪਾਂ ਇਹ ਪਹਿਲਾਂ ਜ਼ਮਾਨੇ 'ਚ ਇਹ ਵੀ ਦੱਸਿਆ ਜਾਂਦਾ ਸੀ ਵੀ ਇੱਕ ਨਿਸ਼ਾਨ ਲੱਗੇ ਹੋਏ ਸੀ, ਨੰਬਰ ਪਲੇਟ ਲੱਗੀ ਹੁੰਦੀ ਸੀਗੀ ਜਿੱਥੇ ਉਹਦਾ ਅਹੁਦਾ ਲਿਖਿਆ ਜਾਂਦਾ ਸੀ, ਕਿਹੜੇ ਅਹੁਦੇ ਦਾ ਕੀ ਆ, ਕਿਹੜਾ ਵਾਰਡ ਆ ਜਾਂ ਕਿਹੜਾ ਕਮਰਾ ਵਾ, ਇਹ ਚੀਜ਼ਾਂ ਲਿਖੀਆਂ ਜਾਂਦੀਆਂ ਹੁੰਦੀਆਂ ਸੀਗੀਆਂ। ਆ ਜਾਓ ਇੱਧਰਲੇ ਪਾਸੇ ਥੱਲੇ ਹੋਰ ਚੱਲੇ ਹਾਂ, ਆ ਜਾਓ ਤੁਰ ਆਓ ਰਾਹ, ਇੱਧਰਲੇ ਪਾਸੇ ਕਈ ਰਾਹ ਬੰਦ ਵੀ ਕੀਤੇ ਹੋਏ ਆ ਇਹਨਾਂ ਦੇ, ਜਾਲੀਆਂ ਲਾਤੀਆਂ ਅਤੇ ਛੱਤ ਦਿਖਾ ਦਿਓ ਕਿ ਹਿਸਾਬ ਕਿਤਾਬ ਦੀ ਬਣੀ ਆ। ਸੁਣ ਮੈਂ ਦੂਜੀ ਗੱਲ ਲੱਗਦਾ ਵੀ ਫਿਰੋਜ਼ ਸ਼ਾਹ ਤੁਗਲਕ ਵੱਲੋਂ ਬਣਾਈਆਂ ਗਈਆਂ ਜਾਂ ਨਹਿਰਾਂ ਦਾ ਨਿਰਮਾਣ ਬਾਅਦ ਦੇ ਵਿੱਚ ਜੋ ਖੁਦਾਈ ਸੀ ਅਕਬਰ ਬਾਦਸ਼ਾਹ ਨੇ ਵੀ ਕਰਵਾਈ ਸੀਗੀ, ਅਕਬਰ ਨੇ ਵੀ ਇੱਧਰ ਧਿਆਨ ਦਿੱਤਾ ਸੀਗਾ। ਅਤੇ ਔਰੰਗਜ਼ੇਬ ਦੇ ਵੇਲੇ ਜਦੋਂ ਰਾਜ ਖਤਮ ਹੋਇਆ ਉਦੋਂ ਬਾਅਦ ਨਾ ਬਰਸ਼ਾ ਗਰਦੀ ਦਾ ਰਾਜ ਚੱਲ ਪਿਆ ਸੀਗਾ। ਗੁੱਪੀ ਵੀਰ ਦਿਖਾਉਂਦੇ ਜਾਓ ਮਾੜਾ ਜਿਹਾ, ਇੱਧਰ ਛੱਤਾਂ ਦਿਖਾ ਦਿਓ ਕਿ ਹਿਸਾਬ ਕਿਤਾਬ ਦੀਆਂ ਵਾ ਵੀ ਜਦੋਂ ਬਰਸ਼ਾ ਗਰਦੀ ਦਾ ਰਾਜ ਚੱਲ ਪਿਆ ਸੀਗਾ ਉਦੋਂ ਬਾਅਦ 'ਚ ਨਾ ਇਸ ਇਲਾਕੇ 'ਤੇ ਬੜਾ ਪ੍ਰਭਾਵ ਨਹੀਂ ਸੀ ਪਿਆ, ਮਤਲਬ ਕਿ ਇੱਥੇ ਦਾ ਜਿਹੜਾ ਸ਼ਾਸਕ ਸੀਗਾ ਉਹ ਬਹੁਤ ਚੰਗਾ ਸੀਗਾ। ਅਤੇ ਉਦੋਂ ਬਾਅਦ 1349 'ਚ ਜਿਹੜਾ ਇੱਥੋਂ ਦਾ ਸੈਨਾਪਤੀ ਸੀ ਉਹ ਮਾਰਿਆ ਗਿਆ ਅਤੇ ਫਿਰ ਇਸ ਇਲਾਕੇ 'ਤੇ ਪ੍ਰਭਾਵ ਪਿਆ। ਸੁਣੋ ਮੈਂ ਦੱਸਦੇ ਇਸ ਕਿਲੇ 'ਤੇ ਸਿੱਖਾਂ ਦਾ ਰਾਜ ਵੀ ਰਿਹਾ, ਬਾਬਾ ਆਲਾ ਸਿੰਘ ਜੀ ਹੁਣਾਂ ਦਾ ਵੀ ਇਸ ਕਿਲੇ 'ਤੇ ਰਾਜ ਰਿਹਾ ਸੀ। ਦਰਸ਼ਕੋ ਨਾਦਰ ਸ਼ਾਹ ਦੇ ਹਮਲੇ ਤੋਂ ਬਾਅਦ ਨਾ ਅਫੜਾ ਤਫੜੀ ਮੱਚ ਗਈ ਸੀ ਇਸ ਇਲਾਕੇ 'ਚ, ਤਾਂ ਉਦੋਂ ਫਿਰ ਬਾਬਾ ਆਲਾ ਸਿੰਘ ਜੋ ਪਟਿਆਲੇ ਵਾਲੇ ਸੀ ਉਹਨਾਂ ਨੇ ਇਸ ਏਰੀਏ 'ਤੇ ਕਬਜ਼ਾ ਕਰ ਲਿਆ ਸੀਗਾ। ਅਤੇ ਆਹ ਦੇਖੋ ਉਹਨਾਂ ਵੇਲੇ ਦੇ ਖੰਡਰ ਬਣੇ ਪਏ ਆ, ਮਤਲਬ ਇਸ ਕਿਲੇ 'ਤੇ ਸਿੱਖਾਂ ਦਾ ਕਬਜ਼ਾ ਵੀ ਰਿਹਾ, ਲੋਧੀਆਂ ਦਾ ਕਬਜ਼ਾ ਵੀ ਰਿਹਾ, ਸਈਆਂ ਦਾ ਕਬਜ਼ਾ ਵੀ ਰਿਹਾ ਵਾ, ਤੁਗਲਕਾਂ ਦਾ ਕਬਜ਼ਾ ਵੀ ਰਿਹਾ ਅਤੇ ਸਿੱਖਾਂ ਦਾ ਕਬਜ਼ਾ ਵੀ ਰਿਹਾ ਅਤੇ ਆਖਰ 'ਤੇ ਅੰਗਰੇਜ਼ਾਂ ਦਾ ਕਬਜ਼ਾ ਵੀ ਰਿਹਾ ਸੀਗਾ। ਸੁਣੋ ਮੈਂ ਦੱਸਦੇ ਹਾਂ 1783 ਦੇ ਵਿੱਚ ਕਿ ਦੱਸਿਆ ਜਾਂਦਾ ਵੀ ਇੱਥੇ ਅਕਾਲ ਪੈ ਗਿਆ ਸੀਗਾ, ਪਾਣੀ ਵੀ ਨਹੀਂ ਸੀ ਰਿਹਾ, ਲੋਕ ਛੱਡ ਛੱਡ ਕੇ ਇਹਨੂੰ ਦੂਰ ਜਾਣ ਲੱਗ ਗਏ ਸੀਗੇ। ਉਹਨਾਂ ਵੇਲਿਆਂ ਦੇ ਵਿੱਚ ਜਿਹੜਾ ਸਿੱਖ ਆਗੂ ਸੀਗਾ ਬਾਬਾ ਆਲਾ ਸਿੰਘ ਉਹ ਵੀ ਆ ਕਿਲੇ ਨੂੰ ਛੱਡ ਕੇ ਚਲੇ ਗਿਆ ਸੀ ਦੂਰ ਤੱਕ। ਅਤੇ ਇਸ ਕਿਲੇ ਦਾ ਫਿਰ ਬਾਅਦ ਦੇ ਵਿੱਚ ਨਿਰਮਾਣ ਕੀਤਾ ਗਿਆ ਸੀ। ਆਹ ਦੇਖੋ ਤਾਂ ਇਮਾਰਤ ਕਿਸ ਹਿਸਾਬ ਦੀ ਬਣੀ ਹੋਈ ਨਜ਼ਰ ਆਜੂਗੀ, ਕੁਝ ਇਮਾਰਤਾਂ ਨੂੰ ਜਿੰਦੇ ਵੀ ਲਾਏ ਗਏ ਆ ਤਾਂ ਕਿ ਮਤਲਬ ਕੁਛ ਅੰਦਰ ਚੀਜ਼ ਵੜ ਕੇ ਨਾ ਬਹਿ ਜੇ, ਹੈ ਨਾ, ਇਸੇ ਤਰੀਕੇ ਨਾਲ। ਅਤੇ ਅਜੋ ਚੱਲਦੇ ਹਾਂ ਅਤੇ ਅੱਗੇ ਹੋਰ ਗੱਲਾਂ ਬਾਤਾਂ ਕਰਦੇ ਹਾਂ। ਆ ਚੱਲੀਏ ਆਪਾਂ ਦਰਸ਼ਕੋ, ਆਹ ਦੇਖੋ ਇੱਥੇ ਵੀ ਕੋਈ ਨਾ ਕੋਈ ਦਰਵਾਜ਼ਾ ਲੱਗਿਆ ਹੁੰਦਾ ਹੋਊਗਾ। ਗੁਪਤਪੁਰੇ ਦਿਖਾ ਦਿਓ ਕਿ ਹਿਸਾਬ ਦਾ ਆਹ ਦਿੱਤਾ ਹੋਇਆ ਵਾਰਾ। ਅਤੇ ਆਜੋ ਤਾਂ ਵਾਲੇ ਪਾਸੇ ਚੱਲਦੇ ਹਾਂ, ਉਤਲੇ ਪਾਸੇ ਜੋਰਜ ਥਾਮਸ ਨੇ ਫਿਰ ਜਦੋਂ ਕਾਲ ਪੈ ਗਿਆ ਸੀ ਉਦੋਂ ਬਾਅਦ ਦੇ ਵਿੱਚ ਕੁਝ ਸਾਲਾਂ ਬਾਅਦ ਨੂੰ ਆਪਦੀ ਸੈਨਾ ਵਸਾ ਕੇ ਆਪਦੇ ਪ੍ਰਬੰਧ ਕਰਕੇ ਇਸ ਏਰੀਏ ਨੂੰ ਆਬਾਦ ਕੀਤਾ ਸੀਗਾ। ਆ ਜਾਓ ਉਤਲੇ ਪਾਸੇ ਆਪਾਂ ਆ ਚੱਲੇ ਹਾਂ ਇੱਥੇ, ਫਿਰ ਆ ਜਾਓ ਤੁਰਿਓ। ਦਰਸ਼ਕੋ ਇਹਨੂੰ ਲਾਟ ਦੀ ਮਸਜਿਦ ਕਹਿੰਦੇ ਆ, ਮਸਜਿਦ ਆਹ ਸੀ, ਲਾਟ ਆਹ ਸੀ, ਇਹ ਦੋ ਚੀਜ਼ਾਂ ਵਾ। ਜਿਹੜਾ ਥੱਲੇ ਵਾਲਾ ਲਾਟ ਦਾ ਛੋਟ ਥੱਲੇ ਵਾਲਾ ਭਾਗ ਆ ਇਹ ਸਮਰਾਟ ਅਸ਼ੋਕ ਦਾ ਪਿੱਲਰ ਆ, ਮਤਲਬ ਇਹ ਲੈ ਕੇ ਇੱਥੇ ਫਿੱਟ ਕੀਤਾ ਗਿਆ ਸੀਗਾ। ਅਤੇ ਆਹ ਮਸਜਿਦ ਆ ਇੱਧਰਲੇ ਪਾਸੇ, ਇਹਦਾ ਨਿਰਮਾਣ ਫਿਰੋਜ਼ ਸ਼ਾਹ ਤੁਗਲਕ ਨੇ 1351 ਤੋਂ 88 ਦੇ ਸਮੇਂ ਦਰਮਿਆਨ ਕੀਤਾ ਸੀਗਾ। ਬਹੁਤ ਖੂਬਸੂਰਤ ਮਸਜਿਦ ਹੈ, ਤਾਂ ਮਸਜਿਦ ਦਾ ਢਾਂਚਾ ਵੱਖਰਾ ਵਾ। ਕਿਹਾ ਜਾਂਦਾ ਵੀ ਇੰਡੀਆ 'ਚ ਸਿਰਫ ਦੋ ਨੇ ਇਸ ਕਿਸਮ ਦੀਆਂ ਮਸਜਿਦਾਂ, ਇੱਕ ਤਾਂ ਬਿਦਰ ਦੇ ਵਿੱਚ ਅਤੇ ਦੂਜੀ ਹਿਸਾਰ ਦੇ ਵਿੱਚ, ਜਿਹੜੀ ਤੁਸੀਂ ਵੇਖ ਰਹੇ ਹੋ। ਗੁੱਪੀ ਵੀਰੇ ਦਿਖਾਉਂਦੇ ਤੁਰੇ ਜਾਓ ਕਿਸ ਹਿਸਾਬ ਦਾ ਲਾਟ ਦਾ, ਜਿਹੜਾ ਥੱਲੇ ਵਾਲਾ ਪਾਸਾ ਤੁਸੀਂ ਦੇਖ ਰਹੇ ਹੋ। ਗੁੱਪੀ ਵੀਰੇ ਮਸਜਿਦ ਤੋਂ ਬਿਨਾਂ ਲਾਟ ਵਾਲੇ ਪਾਸੇ ਦਿਖਾ ਦਿਓ, ਇਹ ਹੈਗਾ ਵਾ ਮਤਲਬ ਆਪਣਾ ਲਿਆਂਦਾ ਗਿਆ ਸੀਗਾ ਅਸ਼ੋਕ ਦੀ ਲਾਟ ਤੋਂ ਲਿਆਂਦਾ ਗਿਆ ਸੀ। ਇਹਦੇ ਨਾਲ ਦਾ ਇੱਕ ਫਤਿਹਾਬਾਦ ਦੇ ਵਿੱਚ ਵੀ ਇਸ ਤਰੀਕੇ ਦਾ ਹੈਗਾ ਵਾ, ਇਹਦਾ ਰੰਗ ਭੋਰਾ ਚਿੱਟਾ ਆਊਗਾ। ਜਿਹੜਾ ਉਤਲੇ ਵਾਲਾ ਭਾਗ ਆ ਜਿਹੜਾ ਲਾਟ ਦਾ, ਇਸ ਨੂੰ ਲਾਲ ਰੰਗ ਦਾ ਨਜ਼ਰ ਆਊਗਾ। ਇਸ ਦੇ ਉੱਤੇ ਫਿਰੋਜ਼ ਸ਼ਾਹ ਤੁਗਲਕ ਨੇ ਆਪਦੇ ਵੰਸ਼ਾਵਲੀ ਦੇ ਨਾਂ ਵਗੈਰਾ ਕਈ ਲਿਖੇ ਹੋਏ ਅਤੇ ਖੂਬਸੂਰਤ ਨਮੂਨੇ ਪਾਏ ਗਏ ਆ ਇਹਦੇ ਉੱਤੇ, ਤੁਸੀਂ ਵੇਖ ਸਕਦੇ ਹੋ। ਮਤਲਬ ਆਹ ਥੱਲੇ ਵਾਲਾ ਭਾਗ ਅਸ਼ੋਕ ਦੀ ਲਾਟ ਦਾ ਵਾ। ਦੇਖੋ ਇਹ ਪੱਥਰ ਵੰਨ ਪੀ ਸੀ, ਉਹਨੂੰ ਲਾਟਾਂ ਸ਼ਿਫਟ ਕਰਨ ਦਾ ਇੱਕ ਸ਼ੌਂਕ ਸੀਗਾ ਆਪਣਾ ਫਿਰੋਜ਼ ਸ਼ਾਹ ਤੁਗਲਕ ਨੂੰ। ਫਤਿਹਾਬਾਦ ਦੇ ਵਿੱਚ ਹਿਮਾਯੂ ਦੀ ਮਸਜਿਦ ਦੇ ਨਾਲ ਹੀ ਇਸ ਕਿਸਮ ਦਾ ਤੁਹਾਨੂੰ ਉੱਥੇ ਵੀ ਨਜ਼ਰ ਆਜੂਗਾ ਪਿੱਲਰ। ਦੇਖੋ ਹਜੇ ਤੱਕ ਵੀ ਖੜ੍ਹਾ ਹੋਇਆ ਵਾ, ਦੇਖੋ ਲਾਟ ਕਹਿੰਦੇ ਆ ਇਹਨੂੰ। ਦੂਰ ਤਾਂ ਕਰ ਕਰਕੇ ਦਿਖਾ ਦਿਓ, ਢਾਂਚਾ ਡਿੱਗ ਰਿਹਾ ਸੀ ਪਰ ਇਸ ਕਰਕੇ ਇਹਦੇ ਨਾਲ ਨਾ ਕੁਛ ਪੱਥਰ ਦੇ ਪਾ ਕੇ ਰੱਖੇ ਹੋਏ ਆ। ਅਤੇ ਇਹਦੇ ਨਾਲ ਹੀ ਤੁਹਾਨੂੰ ਦਿਖਾ ਦਿਆਂ ਇੱਧਰਲੇ ਪਾਸੇ ਕਲੈਂਪ ਪਾ ਕੇ ਰੱਖੇ ਹੋਏ ਇਹਦੇ 'ਤੇ, ਅਤੇ ਇਹਦੇ ਨਾਲ ਆਹ ਕੁੰਡ ਬਣਿਆ ਹੁੰਦਾ ਸੀਗਾ, ਆਹ ਪਾਣੀ ਵਾਸਤੇ ਕੁੰਡ ਹੁੰਦਾ ਸੀ। ਇੱਧਰਲੇ ਪਾਸੇ ਮਸਜਿਦ ਹੋ ਗਈ ਅਤੇ ਨਾਲ ਆ ਪਾਣੀ ਦਾ ਕੁੰਡ ਹੁੰਦਾ ਸੀਗਾ। ਇਹਨੂੰ ਲਾਟ ਦੀ ਮਸਜਿਦ ਕਹਿੰਦੇ ਆ ਇਹਨੂੰ, ਜਿਹੜੀ ਕਿ ਫਿਰੋਜ਼ ਸ਼ਾਹ ਤੁਗਲਕ ਨੇ ਬਣਾਈ ਸੀ। ਅਤੇ ਇਹਦੇ ਥੱਲੇ ਜਾਣ ਦੇ ਲਈ ਵੀ ਪੌੜੀਆਂ ਹੁੰਦੀਆਂ ਸੀਗੀਆਂ, ਆਲਟ ਸੁਣ ਨਜ਼ਰ ਆ ਜਾਣਗੀਆਂ। ਦੇਖੋ ਬਹੁਤ ਹੀ ਭੀੜੀ ਕਿਸਮ ਦੀਆਂ ਪੌੜੀਆਂ ਨੇ, ਮਤਲਬ ਕੁੰਡ ਤੱਕ ਪਹੁੰਚਣ ਲਈ ਹੋਣਗੀਆਂ। ਮੈਂ ਜਾ ਕੇ ਦੇਖਾਂ, ਬਾਂਹਾਂ ਤੱਕ ਬੰਦ ਹੋ ਚੁੱਕਾ, ਥੋੜ੍ਹਾ ਰਾਹ ਖੁੱਲ੍ਹਾ ਵਾ, ਕਾਫੀ ਕੀੜੇ ਮਕੌੜੇ ਕਈ ਹੁੰਦੇ, ਆਪਾਂ ਜਾਵਾਂਗੇ ਨਹੀਂ ਇਹਦੇ ਅੰਦਰ। ਇਦੂ ਬਣਾ ਸੁਣੋ ਮੈਂ ਆਹ ਦਿਖਾ ਦਿਆਂ, ਆਹ ਇਹ ਕਿਹਾ ਜਾਂਦਾ ਵੀ ਅਗਰੋਹਾ ਨਾਂ ਦੇ ਸਥਾਨ ਤੋਂ ਲਿਆਂਦਾ ਗਿਆ ਸੀ ਇਹ ਚੀਜ਼ਾਂ, ਆਹ ਜਿਹੜੇ ਪੱਥਰ ਆ, ਕਿਉਂਕਿ ਹਿੰਦੂ ਕਲਾ ਨਾਲ ਸੰਬੰਧਿਤ ਆ ਜਿਹੜੇ ਫੁੱਲ ਬੂਟੇ ਪਾਏ ਗਏ ਇੱਥੇ। ਆਹ ਗੁੱਪੀ ਵੀਰੇ ਦਿਖਾ ਦਿਓ, ਆਹ ਦਿਖਾ ਦਿਓ, ਆਹ ਫੁੱਲ ਬੂਟੇ ਕਹਿੰਦੇ ਵੀ ਬੁੱਧ ਅਤੇ ਹਿੰਦੂਇਜ਼ਮ
ਦੇ ਵਿੱਚੋਂ ਲਏ ਗਏ ਆ। ਇਹ ਵੀ ਇੱਕ ਇਸ ਭਾਗ ਦਾ ਪੋਰਸ਼ਨ ਆ ਜਿਹਦਾ ਮਟੀਰੀਅਲ ਕਹਿੰਦੇ ਅਗਰੋਹਾ ਨਾਂ ਦੇ ਸਥਾਨ ਤੋਂ ਲਿਆ ਕੇ ਇਹਦੇ 'ਤੇ ਫਿੱਟ ਕੀਤਾ ਗਿਆ ਸੀਗਾ। ਪੱਥਰ ਵਰਤੇ ਗਏ ਆ, ਚੂਨਾ ਪੱਥਰ ਵਰਤਿਆ ਗਿਆ ਵਾ। ਗੁੱਪ ਵੀਰ ਇੱਦਾਂ ਤਾਂ ਕਰਕੇ ਦਿਖਾ ਦਿਓ, ਆਹ ਤੁਹਾਨੂੰ ਕਲੈਂਪ ਜੇ ਕਸੀ ਦਿਸ ਆ ਜਾਣਗੇ ਤਾਂ ਕਿ ਡਿੱਗੇ ਨਾ ਇਹ ਇਮਾਰਤ। ਇਸ ਕਰਕੇ ਫਿਰ ਇਹ ਕਲੈਂਪ ਫਿੱਟ ਕੀਤੇ ਗਏ ਸੀਗੇ। ਇੱਥੇ ਦੇਖੋ ਕਿੰਨਾ ਸੋਹਣਾ ਕੰਮ ਕੀਤਾ ਸੀ ਉਹਨਾਂ ਵਿਲਿਆਂ ਦੇ ਵਿੱਚ, ਮਤਲਬ ਪਤਾ ਨਹੀਂ ਕਿੱਥੋਂ ਕਿੱਥੋਂ ਇਹ ਚੀਜ਼ਾਂ ਲਿਆ ਕੇ ਢੋਈਆਂ ਗਈਆਂ ਅਤੇ ਫਿਰ ਇਹ ਚੀਜ਼ ਨੂੰ ਬਣਾਇਆ ਗਿਆ। ਸੁਣੋ ਮੈਂ ਦੱਸਦੇ, ਜਿਵੇਂ ਅਗਰੋਹਾ ਹੋ ਗਿਆ, ਬੁੱਧ ਦੇ ਖੰਡਰ ਹੋ ਗਏ, ਉਹਨਾਂ ਚੀਜ਼ਾਂ ਨੂੰ ਇੱਥੇ ਵਰਤਿਆ ਗਿਆ। ਇਸ ਤੋਂ ਇਲਾਵਾ ਨਾ ਮਹਿੰਦਰਗੜ੍ਹ ਕੋਲ ਪਹਾੜੀਆਂ ਵਾ, ਉੱਥੋਂ ਪੱਥਰ ਲਿਆ ਕੇ ਵੀ ਇੱਥੇ ਵਰਤਿਆ ਗਿਆ ਸੀਗਾ। ਆਹ ਦੇਖੋ ਇੱਧਰਲੇ ਪਾਸੇ ਕੀ ਹੋਊਗਾ ਯਾਰ, ਹੈਂ, ਮੈਨੂੰ ਤਾਂ ਖੂਹ ਨਜ਼ਰ ਆਉਂਦਾ ਵਾ। ਆਹ ਦੇਖੋ ਇਸ ਕਿਸਮ ਦਾ ਚਬੂਤਰਾ ਜਿਹਾ ਵਾ, ਹੋ ਸਕਦਾ ਕੋਈ ਖੂਹ ਬਣਾਇਆ ਹੋਵੇ ਇੱਥੇ ਪਾਣੀ ਦੇ ਲਈ, ਹੈ ਨਾ। ਆਹ ਦੇਖੋ ਚਾਰੇ ਪਾਸੇ ਦਿਖਾ ਦਿਓ ਕਿਸ ਹਿਸਾਬ ਦਾ ਕੰਮ ਕਾਰ ਕੀਤਾ ਹੋਇਆ ਉਹਨਾਂ ਨੇ, ਕਮਾਲ ਹੀ ਸੀ। ਇਹਦੇ ਉੱਤੇ ਬੈਠਣ ਦੇ ਲਈ ਵੀ ਪੌੜੀਆਂ ਵੀ ਹੋਣਗੀਆਂ, ਲੈ ਮਤਲਬ ਇੱਥੇ ਬਾਦਸ਼ਾਹ ਚੜ੍ਹ ਕੇ ਉੱਤੇ ਬੈਠ ਸਕਦਾ ਹੁੰਦਾ ਸੀਗਾ। ਆਹ ਦੇਖੋ ਕਮਾਲ ਹੀ ਬਈ, ਲੈ ਆ ਇੱਥੇ ਉੱਤੇ ਬਾਦਸ਼ਾਹ ਚੜ੍ਹ ਕੇ ਇੱਥੇ ਬੈਠ ਸਕਦਾ ਹੁੰਦਾ ਸੀ। ਕਾਫੀ ਮਤਲਬ ਖੁਫੀਆ ਅਤੇ ਵੱਡਾ ਕਿਲਾ ਵਾ ਇਹ। ਇੱਧਰਲੇ ਪਾਸੇ ਜਾਣ ਲਈ ਵੀ, ਇੱਧਰਲੇ ਪਾਸੇ ਅਜੇ ਗੁੱਪੀ ਵੀਰ ਦਿਖਾਇਓ, ਇਹ ਵੀ ਥੱਲੇ ਜਾਣ ਦੇ ਲਈ ਤਹਿ ਖਾਨੇ ਆ। ਇੱਥੇ ਹਵਾ ਨੂੰ ਬਹੁਤ ਵਧੀਆ ਝਰੁੱਖਾ ਦਿੱਤਾ ਹੋਇਆ ਜੋ ਤੁਰਿਓ ਨਾਲ ਮੇਰੇ, ਅਤੇ ਉੱਧਰ ਦੀ ਘੁੰਮ ਕੇ ਫਿਰ ਮਗਰਲੇ ਪਾਸੇ ਦੀ ਤੁਸੀਂ ਆ ਬਾਹਰ ਲਾਟ ਦੀ ਮਸਜਿਦ ਦੇ ਕੋਲ ਆ ਸਕਦੇ ਸੀ। ਸੋ ਦਰਸ਼ਕੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।